एक कहावत है कि जिहड़े लोग दूजियां दे लई टोआ पुटदे ने एक दिन आप उह जरूर उस टोए दे विच डिगदे ने। जिथे अज दुनिया दे सारे देश अपने डिवेलपमेंट जां कहीए अपने विकास दे लई काम कर रहे ने, उत्थे साडा गुआंढी देश जाणी कि पाकिस्तान दूजे देशां दे विरुद्ध साजिशां दे विच लग्गिया रहिंदा है। इस दा नतीजा हुण इह निकलिया कि पाकिस्तान दे लोक हुण दाणे दाणे दे लई तरस रहे ने। पाकिस्तान अपने चारे पासिआं तों हुण परेशानियां दे नाल घिरिया होइआ है। राजनीतिक अस्थिरता दे नाल नाल आर्थिक तौर ते वी पाकिस्तान दा हुण बुरा हाल है। हालात पाकिस्तान दे विच इन्ने ज्यादा खराब हो गए ने कि हुण पाकिस्तान मदद दे लई दूजे देशां दे अगे भीख मंग रहा है। पाकिस्तान दे विच जरूरी रोजमर्रा दी चीजां वी हुण उत्थों दे लोकां नूं नहीं मिल रहीआं। हुण सवाल इह उठदा है कि आखिरकार पाकिस्तान दे विच अजिहे हालात पैदा किवें होए। श्रीलंका दे विच कुछ समां पहलां जिहड़ा संकट आया सी उस तों पाकिस्तान ने कुछ भी नहीं सिख्या। अज दी इस वीडियो दे विच असीं तुहाडे इह सारे सवालां दे जवाब देवांगे। सो जुड़े रहो मेरे नाल, मैं तुहाडा होस्ट जसप्रीत सिंह ते तुसीं देख रहे हो जो टीवी मीडिया। जेकर तुसी ज्योत टीवी मीडिया दे फेसबुक पेज से पहली बार आए हो तो इसनों फॉलो जरूर करना। इस पेज दे उत्ते इस तरह ही इनफॉर्मेशन नाल रिलेटेड वीडियो अपलोड हुंदियां रहिंदियां ने। पाकिस्तान बहुत वड्डे संकट दे विच फसिया होया है। उत्ते आटे अते दाल दीआं कीमतां हुण हद तों ज्यादा वध गईआं हन। इस तों बिना जिन्हां लोकां कोल पैसा है, पैसा होण दे बावजूद भी उन्हां नूं आटा अते दाल नहीं मिल रही। पाकिस्तान दे विच महंगाई दर पहलां दे नालों 25% होर ज्यादा वध गई है। दुध, प्याज, नमक आदि जरूरी समान इन्ना ज्यादा महंगा हो गया है कि लोकां दे लई इस नूं खरीदना हुण लगभग नामुमकिन हो गया है। सामने पहली बार आर्थिक संकट आया है। इस तों पहलां भी पाकिस्तान सरकार दे अगे अजिहा संकट चलिया आ रहा है। आजादी तों बाद हुण तक भ्रष्टाचारी पाकिस्तान लीडरां ने कर्जा लैके ही देश नूं चलाया है। नवाज शरीफ तों लैके इमरान खान ते शहबाज शरीफ तक कई सरकारां आईयां, पर उन्हां ने भी पाकिस्तान दे हालात सुधारन दी कोशिश नहीं कीती। इह सारे दे सारे दूजे देशां तों कर्जा लैके आप अपनियां ऐशां करदे रहे। हुण जदों पाकिस्तान दे उपर कर्जा हद तों ज्यादा वध गया है तां उसदे मित्र देश वी हुण उसदी मदद नहीं कर रहे। हुण सवाल इह उठदा है कि आखिरकार पाकिस्तान दे विच आर्थिक संकट आया किवें। जदों असीं पाकिस्तान दे विच आए आर्थिक संकट दे कारणां नूं लभदे हां तां सब तों पहला कारण आउंदा है पाकिस्तान दे विच 2022 दे विच आए ओह भयानक हड़, जिन्हां ने पाकिस्तान दे विच बहुत ज्यादा तबाही मचाई सी। ਇਹ ਹੜ ਪਾਕਿਸਤਾਨ ਦੇ ਵਿੱਚ ਜੂਨ ਤੋਂ ਲੈ ਕੇ ਅਕਤੂਬਰ ਤੱਕ ਰਹੇ ਸਨ ਤੇ ਇਸ ਦੇ ਨਾਲ ਪਾਕਿਸਤਾਨ ਦਾ ਇੱਕ ਤਿਹਾਈ ਹਿੱਸਾ ਪ੍ਰਭਾਵਿਤ ਹੋਇਆ ਸੀ। ਇਨ੍ਹਾਂ ਹੜਾਂ ਦਾ ਸਭ ਤੋਂ ਵੱਧ ਅਸਰ ਸਿੰਧ ਅਤੇ ਬਲੋਚਿਸਤਾਨ ਵਾਲੇ ਇਲਾਕਿਆਂ ਦੇ ਵਿੱਚ ਪਿਆ। ਇੱਕ ਰਿਪੋਰਟ ਦੇ ਅਨੁਸਾਰ ਇਨ੍ਹਾਂ ਹੜਾਂ ਦੀ ਲਪੇਟ ਦੇ ਵਿੱਚ 3.5 ਕਰੋੜ ਲੋਕ ਆਏ ਸਨ। ਸਪਾਟ ਦੀ ਗੱਲ ਮੰਨੀਏ ਤਾਂ ਅਜਿਹੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਪਾਕਿਸਤਾਨ ਨੂੰ ਲਗਭਗ 20 ਸਾਲ ਦਾ ਸਮਾਂ ਲੱਗ ਸਕਦਾ ਹੈ। ਹੜ ਇੰਨੇ ਭਿਆਨਕ ਸਨ, ਇਸ ਗੱਲ ਦਾ ਅੰਦਾਜ਼ਾ ਇੱਥੋਂ ਲਗਾਇਆ ਜਾ ਸਕਦਾ ਹੈ ਕਿ ਇਨ੍ਹਾਂ ਹੜਾਂ ਨੂੰ ਅੱਜ ਤੱਕ ਪਾਕਿਸਤਾਨ ਦੇ ਵਿੱਚ ਆਈ ਸਭ ਤੋਂ ਵੱਡੀ ਕੁਦਰਤੀ ਮੁਸੀਬਤ ਮੰਨਿਆ ਗਿਆ ਹੈ। ਇਨ੍ਹਾਂ ਹੜਾਂ ਦੇ ਕਾਰਨ 1700 ਲੋਕਾਂ ਦੀ ਮੌਤ ਹੋ ਗਈ ਸੀ ਤੇ 22 ਲੱਖ ਤੋਂ ਵੱਧ ਘਰ ਤਬਾਹ ਹੋ ਗਏ ਸਨ। ਪਾਕਿਸਤਾਨ ਨੂੰ ਇਹ ਸਾਰੀ ਮੁਸੀਬਤ ਦੇ ਵਿੱਚੋਂ ਨਿਕਲਣ ਦੇ ਲਈ ਬਾਕੀ ਕਈ ਸਾਲ ਲੱਗ ਜਾਣਗੇ। ਹੜਾਂ ਦੇ ਕਾਰਨ ਪਾਕਿਸਤਾਨ ਦਾ ਮੈਡੀਕਲ ਸਿਸਟਮ ਪੂਰੀ ਤਰ੍ਹਾਂ ਨਾਲ ਥੱਲੇ ਡਿੱਗ ਗਿਆ ਤੇ ਪਾਕਿਸਤਾਨ ਦੇ ਵਿੱਚ 40 ਲੱਖ ਏਕੜ ਦੀਆਂ ਫਸਲਾਂ ਤਬਾਹ ਹੋ ਗਈਆਂ। 8000 ਲੰਬੀਆਂ ਸੜਕਾਂ ਦੇ ਨਾਲ ਹੋਰ ਵੀ ਆਵਾਜਾਈ ਦੇ ਕਈ ਸਾਧਨ ਤਬਾਹ ਹੋ ਗਏ। ਇਸ ਤੋਂ ਬਾਅਦ ਪਾਕਿਸਤਾਨ ਦੇ ਲਈ ਸਭ ਤੋਂ ਵੱਡਾ ਘਾਟਾ ਹੈ ਇੱਥੋਂ ਦੀ ਰਾਜਨੀਤਿਕ ਅਸਥਿਰਤਾ। ਇੱਥੇ ਸਰਕਾਰ ਕਿਸੇ ਦੀ ਵੀ ਬਣੀ ਉਸ ਦਾ ਮੁੱਖ ਉਦੇਸ਼ ਹੁੰਦਾ ਹੈ ਗੁਆਂਢੀ ਦੇਸ਼ਾਂ ਦਾ ਵਿਰੋਧ ਕਰਨਾ। ਪਾਕਿਸਤਾਨ ਨੂੰ ਜਿਹੜੇ ਆਪਣੇ ਬਜਟ ਦੇ ਪੈਸਿਆਂ ਨਾਲ ਆਪਣੇ ਲੋਕਾਂ ਦੀ ਭਲਾਈ ਕਰਨੀ ਚਾਹੀਦੀ ਹੈ। ਪਾਕਿਸਤਾਨ ਉਹੀ ਪੈਸਾ ਆਪਣੀ ਸੁਰੱਖਿਆ ਦੇ ਉੱਪਰ ਖਰਚ ਕਰਦਾ ਹੈ। ਪਤਾ ਨਹੀਂ ਪਾਕਿਸਤਾਨ ਨੂੰ ਅਜਿਹਾ ਕੀ ਡਰ ਹੈ ਕਿ ਉਹ ਅਨਾਜ ਤੋਂ ਜ਼ਿਆਦਾ ਹਥਿਆਰਾਂ ਨੂੰ ਖਰੀਦਦਾ ਹੈ। ਚਾਹੇ ਤੁਸੀਂ ਅਰਬਾਂ ਖਰਬਾਂ ਦੇ ਹਥਿਆਰ ਰੱਖ ਲਓ, ਪਰ ਜਨਤਾ ਦਾ ਢਿੱਡ ਅਨਾਜ ਦੇ ਨਾਲ ਭਰੇਗਾ, ਉਹਨਾਂ ਹਥਿਆਰਾਂ ਦੇ ਨਾਲ ਨਹੀਂ। ਦੂਜਾ, ਪਾਕਿਸਤਾਨ ਦੇ ਕੰਗਾਲ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਭ੍ਰਿਸ਼ਟਾਚਾਰ। ਜਿਵੇਂ ਹੀ ਪਾਕਿਸਤਾਨ ਨੂੰ ਕਿਸੇ ਦੂਜੇ ਦੇਸ਼ਾਂ ਤੋਂ ਕੋਈ ਆਰਥਿਕ ਮਦਦ ਮਿਲਦੀ ਹੈ ਜਾਂ ਪਾਕਿਸਤਾਨ ਆਪਣੇ ਕਿਸੇ ਸਾਧਨਾਂ ਤੋਂ ਕਮਾਈ ਕਰਦਾ ਹੈ, ਉਹ ਸਾਰੇ ਦਾ ਸਾਰਾ ਪੈਸਾ ਇੱਥੋਂ ਦੇ ਲੀਡਰਾਂ ਤੇ ਇੱਥੋਂ ਦੇ ਅਫਸਰਾਂ ਦੀ ਜੇਬ ਦੇ ਵਿੱਚ ਚਲਿਆ ਜਾਂਦਾ ਹੈ। ਇਸ ਦਾ ਨਤੀਜਾ ਇਹ ਹੋਇਆ ਕਿ ਆਰਥਿਕ ਸਥਿਤੀ ਦਾ ਪਾਕਿਸਤਾਨ ਦੀ ਪਹਿਲਾਂ ਹੀ ਖਰਾਬ ਸੀ, ਪਰ ਹੜਾਂ ਨੇ ਇਸ ਦੇ ਹਾਲਾਤਾਂ ਨੂੰ ਹੋਰ ਜ਼ਿਆਦਾ ਖਰਾਬ ਕਰ ਦਿੱਤਾ। ਇੱਥੇ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਹੜਾਂ ਦੇ ਨਾਲ ਹੋਈ ਤਬਾਹੀ ਦੀ ਕੀਮਤ ਨੂੰ ਭਰਨ ਦੇ ਵਿੱਚ ਪਾਕਿਸਤਾਨ ਨੂੰ ਕਈ ਸਾਲ ਲੱਗ ਜਾਣਗੇ। ਯੂਨਾਈਟਿਡ ਨੇਸ਼ਨ ਦਾ ਕਹਿਣਾ ਹੈ ਕਿ ਪਾਕਿਸਤਾਨ ਦੇ ਵਿੱਚ ਆਏ ਹੜਾਂ ਦੇ ਨੁਕਸਾਨ ਦੀ ਪੂਰਤੀ ਕਰਨ ਦੇ ਲਈ ਪਾਕਿਸਤਾਨ ਨੂੰ $16 ਅਰਬ ਚਾਹੀਦੇ ਨੇ। ਇਹ ਰਕਮ ਇੰਨੀ ਜ਼ਿਆਦਾ ਵੱਡੀ ਹੈ ਕਿ ਪਾਕਿਸਤਾਨ ਕਿਸੇ ਵੀ ਹਾਲਾਤ ਦੇ ਵਿੱਚ ਇੰਨਾ ਵੱਡਾ ਬੋਝ ਨਹੀਂ ਚੱਕ ਸਕਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਜਦੋਂ ਇੱਕ ਦੇਸ਼ ਨੂੰ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੁੰਦੀ ਹੈ ਤਾਂ ਦੂਜੇ ਦੇਸ਼ ਉਸ ਦੀ ਮਦਦ ਕਰਨ ਦੇ ਲਈ ਅੱਗੇ ਆਉਂਦੇ ਨੇ, ਪਰ ਪਾਕਿਸਤਾਨ ਦੀ ਹੁਣ ਕੋਈ ਮਦਦ ਕਿਉਂ ਨਹੀਂ ਕਰਨਾ ਚਾਹੁੰਦਾ? ਇਸ ਦਾ ਕਾਰਨ ਇਹ ਹੈ ਕਿ ਪਾਕਿਸਤਾਨ ਨੇ ਆਪਣੇ ਮਿੱਤਰ ਦੇਸ਼ਾਂ ਤੋਂ ਇੰਨਾ ਜ਼ਿਆਦਾ ਕਰਜ਼ਾ ਲੈ ਲਿਆ ਹੈ ਕਿ ਹੁਣ ਉਹ ਵੀ ਇਸ ਤੋਂ ਕੰਨੀ ਕਤਰਾ ਰਹੇ ਹਨ। ਅੱਜ ਦੇ ਸਮੇਂ ਪਾਕਿਸਤਾਨ ਦੇ ਉੱਪਰ $274 ਬਿਲੀਅਨ ਦਾ ਕਰਜ਼ਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਲਗਾਤਾਰ ਅਮਰੀਕਾ ਤੇ ਸਾਊਦੀ ਅਰਬ ਤੋਂ ਮਦਦ ਮੰਗ ਰਹੇ ਹਨ। ਯੂਨਾਈਟਿਡ ਨੇਸ਼ਨ ਦੇ ਸੈਕਟਰੀ ਗੋਟੀਜ਼ ਦੇ ਕਾਰਨ ਹੁਣ ਪਾਕਿਸਤਾਨ ਨੂੰ $9 ਬਿਲੀਅਨ ਦੀ ਮਦਦ ਮਿਲਣ ਜਾ ਰਹੀ ਹੈ। ਤੇ ਲਈ ਜਨੇਵਾ ਦੇ ਵਿੱਚ UN ਨੇ ਇੱਕ ਫੰਡ ਇਕੱਠਾ ਕੀਤਾ ਹੈ ਜਿਸ ਦੇ ਲਈ ਇਸਲਾਮਿਕ ਡਿਵੈਲਪਮੈਂਟ ਬੈਂਕ ਨੇ $4.2 ਬਿਲੀਅਨ, ਵਰਲਡ ਬੈਂਕ ਨੇ $1.6 ਬਿਲੀਅਨ
ਡਾਲਰ ਏਸ਼ੀਅਨ ਡਿਵੈਲਪਮੈਂਟ ਬੈਂਕ ਨੇ 1.3 ਬਿਲੀਅਨ ਡਾਲਰ ਤੇ ਸਾਊਦੀ ਅਰਬ ਨੇ 8 ਬਿਲੀਅਨ ਡਾਲਰ ਦੇਣ ਦਾ ਵਾਅਦਾ ਕੀਤਾ ਹੈ। ਉੱਥੇ ਹੀ ਚੀਨ ਅਤੇ ਅਮਰੀਕਾ ਨੇ ਪਾਕਿਸਤਾਨ ਨੂੰ 1.11 ਬਿਲੀਅਨ ਡਾਲਰ, ਯੂਰਪੀਅਨ ਯੂਨੀਅਨ ਨੇ 9.3 ਕਰੋੜ, ਜਰਮਨੀ 8.8 ਮਿਲੀਅਨ ਅਤੇ ਜਾਪਾਨ ਨੇ 7 ਮਿਲੀਅਨ ਡਾਲਰ ਦੇਣ ਦਾ ਵਾਅਦਾ ਕੀਤਾ ਹੈ। ਪਰ ਪਾਕਿਸਤਾਨ ਦੇ ਸਾਹਮਣੇ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਇਹਨਾਂ ਸਾਰੇ ਦੇਸ਼ਾਂ ਤੇ ਇਹਨਾਂ ਸਾਰੀਆਂ ਬੈਂਕਾਂ ਨੂੰ ਵੀ ਪਾਕਿਸਤਾਨ ਦੇ ਉੱਪਰ ਭਰੋਸਾ ਨਹੀਂ ਹੈ। ਇਸ ਲਈ ਕੋਈ ਵੀ ਦੇਸ਼ ਤੇ ਕੋਈ ਵੀ ਬੈਂਕ ਇੰਨੀ ਜਲਦੀ ਪਾਕਿਸਤਾਨ ਨੂੰ ਮਦਦ ਦੇਣ ਦੇ ਲਈ ਤਿਆਰ ਨਹੀਂ ਹੁੰਦਾ। ਦੁਨੀਆ ਦੇ ਸਾਰੇ ਦੇਸ਼ਾਂ ਤੇ ਬੈਂਕਾਂ ਨੂੰ ਹਮੇਸ਼ਾ ਪਾਕਿਸਤਾਨ ਦੀ ਸਰਕਾਰ ਦੇ ਉੱਪਰ ਸ਼ੱਕ ਰਹਿੰਦਾ ਹੈ। ਇੱਥੋਂ ਤੱਕ ਕਿ ਪਾਕਿਸਤਾਨ ਦੇ ਸਭ ਤੋਂ ਨੇੜੇ ਦੇ ਦੋਸਤ ਸਾਊਦੀ ਅਰਬ ਵੀ ਪਾਕਿਸਤਾਨ ਦੀ ਗੱਲ ਨੂੰ ਭਰੋਸੇਯੋਗ ਨਹੀਂ ਮੰਨਦਾ। ਉਸ ਨੂੰ ਵੀ ਜਦੋਂ ਪਾਕਿਸਤਾਨ ਦਾ ਆਰਮੀ ਚੀਫ ਭਰੋਸਾ ਦਿੰਦਾ ਹੈ ਤਾਂ ਹੀ ਉਹ ਪਾਕਿਸਤਾਨ ਦੀ ਮਦਦ ਦੇ ਲਈ ਅੱਗੇ ਆਉਂਦਾ ਹੈ। ਜਿਹੜੇ ਦੇਸ਼ ਅਤੇ ਬੈਂਕਾਂ ਨੇ ਪਾਕਿਸਤਾਨ ਨੂੰ ਮਦਦ ਕਰਨ ਦਾ ਵਾਅਦਾ ਕੀਤਾ ਹੈ ਉਹਨਾਂ ਦੇ ਮਨ ਦੇ ਵਿੱਚ ਵੀ ਇਹੀ ਡਰ ਹੈ ਕਿ ਜਿਹੜੇ ਡਾਲਰ ਅਸੀਂ ਪਾਕਿਸਤਾਨ ਨੂੰ ਦੇ ਰਹੇ ਹਾਂ ਉਹ ਉੱਥੋਂ ਦੇ ਹੜ ਪੀੜਤ ਜਾਣੀ ਕਿ 3.5 ਕਰੋੜ ਲੋਕਾਂ ਤੱਕ ਪਹੁੰਚਣਗੇ ਵੀ ਜਾਂ ਨਹੀਂ। ਇਹਨਾਂ ਸਾਰੀਆਂ ਚੀਜ਼ਾਂ ਦਾ ਮੁੱਖ ਕਾਰਨ ਹੈ ਪਾਕਿਸਤਾਨ ਦੀ ਰਾਜਨੀਤੀ ਤੇ ਉਹਨਾਂ ਦੀ ਅਫਸਰਸ਼ਾਹੀ ਦੇ ਵਿੱਚ ਫੈਲਿਆ ਹੋਇਆ ਭ੍ਰਿਸ਼ਟਾਚਾਰ। ਇਹਨਾਂ ਸਾਰੇ ਦੇਸ਼ਾਂ ਤੇ ਬੈਂਕਾਂ ਨੂੰ ਹੁਣ ਵੀ ਇਹੀ ਡਰ ਹੈ ਕਿ ਮਦਦ ਦੇ ਲਈ ਦਿੱਤਾ ਗਿਆ 1-1 ਡਾਲਰ ਸਰਕਾਰ ਆਪਣੇ ਖਰਚਿਆਂ ਦੇ ਵਿੱਚ ਲਗਾ ਲਵੇਗੀ। ਇਸ ਤੋਂ ਬਾਅਦ ਪਾਕਿਸਤਾਨ ਦੇ ਲਈ ਦੂਜਾ ਸਭ ਤੋਂ ਮਾੜਾ ਕੰਮ ਇਹ ਹੋਇਆ ਹੈ ਕਿ ਪਾਕਿਸਤਾਨ ਦੇ ਜਿਹੜੇ ਲੋਕ ਦੂਜੇ ਦੇਸ਼ਾਂ ਦੇ ਵਿੱਚ ਵਸੇ ਹੋਏ ਨੇ ਉਹਨਾਂ ਲੋਕਾਂ ਵੱਲੋਂ ਪਾਕਿਸਤਾਨ ਦੇ ਵਿੱਚ ਜਿਹੜੀ ਰਕਮ ਭੇਜੀ ਜਾਂਦੀ ਸੀ ਉਹ ਵੀ ਹੁਣ ਬਹੁਤ ਜ਼ਿਆਦਾ ਘਟ ਗਈ ਹੈ, ਜਿਹੜੀ ਕਿ ਦਸੰਬਰ 2022 ਦੇ ਵਿੱਚ ਸਿਰਫ 2 ਅਰਬ ਡਾਲਰ ਹੀ ਰਹਿ ਗਈ, ਜਿਹੜਾ ਕਿ ਪਿਛਲੇ 2.5 ਸਾਲਾਂ ਦੇ ਵਿੱਚ ਸਭ ਤੋਂ ਥੱਲੇ ਦਾ ਲੈਵਲ ਹੈ। ਇਸ ਤੋਂ ਬਿਨਾਂ ਪਾਕਿਸਤਾਨ ਦੇ ਵਿਦੇਸ਼ੀ ਕਰੰਸੀ ਭੰਡਾਰ ਦੇ ਵਿੱਚ ਵੀ ਹੁਣ ਕੁਝ ਕੁ ਡਾਲਰ ਹੀ ਬਚੇ ਹਨ। ਪਾਕਿਸਤਾਨ ਦੀ ਸਰਕਾਰ ਦੇ ਕੋਲ ਪਾਕਿਸਤਾਨ ਦੇ ਪੁਰਾਣੇ ਕਰਜ਼ੇ ਮੋੜਨ ਦਾ ਕੋਈ ਪਲਾਨ ਨਹੀਂ ਹੈ, ਪਰ ਨਵੇਂ ਕਰਜ਼ੇ ਲੈਣ ਦੀ ਕਾਹਲੀ ਉਹਨਾਂ ਨੂੰ ਜ਼ਰੂਰ ਹੈ। ਪਾਕਿਸਤਾਨ ਦੇ ਵਿੱਚ ਹੁਣ 1 ਡਾਲਰ ਦੀ ਕੀਮਤ ਪਾਕਿਸਤਾਨੀ 250 ਰੁਪਏ ਹੋ ਚੁੱਕੀ ਹੈ। ਪਾਕਿਸਤਾਨ ਦੇ ਹੁਣ ਵਿਦੇਸ਼ੀ ਕਰੰਸੀ ਭੰਡਾਰ ਦੇ ਵਿੱਚ ਸਿਰਫ 10.19 ਬਿਲੀਅਨ ਡਾਲਰ ਹੀ ਬਚੇ ਨੇ। ਪਾਕਿਸਤਾਨ ਦੇ ਕੋਲ ਸਿਰਫ ਹੁਣ 2 ਹਫ਼ਤਿਆਂ ਤੱਕ ਦੇ ਆਯਾਤ ਦਾ ਸਮਾਨ ਖਰੀਦਣ ਦੀ ਕਰੰਸੀ ਬਚੀ ਹੈ। ਪਾਕਿਸਤਾਨ ਦੇ ਹਾਲਾਤ ਹੁਣ ਇੰਨੇ ਜ਼ਿਆਦਾ ਖਰਾਬ ਹੋ ਗਏ ਨੇ ਕਿ ਉਹ ਚੱਕੇ ਹੋਏ ਆਪਣੇ ਪੁਰਾਣੇ ਵਿਦੇਸ਼ੀ ਕਰਜ਼ਿਆਂ ਦੀ ਕਿਸ਼ਤ ਨੂੰ ਵੀ ਨਹੀਂ ਹੁਣ ਮੋੜ ਸਕਦਾ। ਜੇਕਰ ਸਿੱਧਾ ਕਹੀਏ ਤਾਂ ਪਾਕਿਸਤਾਨ ਦੀ ਅਰਥ ਵਿਵਸਥਾ ਹੁਣ ਦਿਵਾਲੀਆ ਹੋਣ ਦੇ ਕਿਨਾਰੇ ਤੇ ਹੈ। ਜੇਕਰ ਅਜਿਹੇ ਹਾਲਾਤ ਰਹੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਪਾਕਿਸਤਾਨ ਦੇ ਹਾਲਾਤ ਵੀ ਸ਼੍ਰੀਲੰਕਾ ਵਰਗੇ ਹੋ ਜਾਣਗੇ। ਇਹ ਸਾਂਝੀ ਪਾਕਿਸਤਾਨ ਦੇ ਆਰਥਿਕ ਸੰਕਟ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਤ ਤੁਹਾਨੂੰ ਸਾਡੀ ਵੀਡੀਓ ਕਿੰਨਾ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਫੇਸਬੁੱਕ ਤੇ ਯੂਟਿਊਬ ਦੇ ਪੇਜ ਜੋ ਟੀਵੀ ਨੂੰ ਜ਼ਰੂਰ ਫੋਲੋ ਕਰਨਾ। ਧੰਨਵਾਦ।